हां जी चोपरो लाओ मुंडे सत श्री अकाल नमस्कार ते अस्सलाम वालेकुम भाई वेलकम बैक गाइस तुसी देख रहे हो ब्रा टीवी ते मुंडे आज आपा करनी है ऑफ रोडिंग सब तो पहला गड्डी चेक करो चलदा ना पूरा इधर देखियो मान ले भाई बंदे दे हाथ मैं कह बंदे दी क्वालिटी बंदे दी घड़ी बंदे दी उंगला सारा कुछ मतलब ओरिजिनल आ भाई ते आज आपा करांगे ऑफ रोडिंग भाई आ गड्डी नाला चेक करो तुसी गड्डी मैनू पता नहीं किहड़ी कंपनी दी है वैसे टायर टूर आपां इहदे सारा कुछ रंग रुंग करा लिया इहनू ते रब तुहाडा भला करे आए हाए आ कितां हो गया कैमरा आ रहा कैमरा सही कर लईए ते जंगलां विच आपां फिरदे आ भाई इह किहड़ा जंगल आ इह बीकानेर दे जंगल आ मेरे वीरियो ते इह भाई जिहड़ी गेम आ ओए होए थोड़ी मैं कहिंदे नूं ते डिस्कवरी दुनिया 'च तुसीं जो मर्जी करी चलो आ देखो आ ट्रेलर ਤੁਹਾਡੀ ਆਪਾਂ ਹਜੇ ਘਰੋਂ ਤੁਰੇ ਹੀ ਹਾਂ ਟ੍ਰੇਲਰ ਇੱਥੇ ਖੁੱਭਿਆ ਪਿਆ ਅਤੇ ਹੁਣ ਇਹ ਆਪਾਂ ਕੰਮ ਕਰ ਸਕਦੇ ਹਾਂ ਕੰਮ ਮਤਲਬ ਆਪਣਾ ਇਹ ਹੋਣਾ ਸੀ ਟ੍ਰੇਲਰ ਨੂੰ ਕੱਢ ਕੇ ਫਿਰ ਆਪਾਂ ਘੁੰਮ ਸਕਦੇ ਹਾਂ ਏਰੀਆ ਕੀ ਕਰੀਏ ਦੱਸੋ ਤੁਸੀਂ ਅਤੇ ਬਾਅਦ 'ਚੋਂ ਕੱਢ ਕੇ ਨਹੀਂ ਕੱਢ ਹੀ ਦਿੰਦੇ ਹੈ ਨਾ ਓਕੇ ਲਓ ਟ੍ਰੇਲਰ ਦੇ ਪਿੱਛੇ ਆਪਾਂ ਬਈ ਪਾਲੀ ਆ ਰੱਸੀ ਜਿੱਦਾਂ ਤੁਸੀਂ ਦੇਖ ਸਕਦੇ ਹਾਂ ਦਿਖਦੀ ਹੈ ਨਾ ਆਹ ਮੋਟਾ ਜਿਹਾ ਰੱਸਾ ਪਾਇਆ ਅਤੇ ਆਹ ਗੱਡੀ ਇੰਨੀ ਮਹਿੰਗੀ ਅਸੀਂ ਗੱਡੀ ਲਈ ਬਾਈ ਤੇ ਗੱਡੀ ਤਾਂ ਬਾਈ ਹਲਾਉਂਦੀ ਨਹੀਂ ਪਈ ਧੱਕਾ ਹੋ ਗਿਆ ਬਾਬੇ ਉਹ ਧੱਕਾ ਹੋ ਗਿਆ ਗੱਡੀ ਤਾਂ ਬਾਈ ਕੁਛ ਕਰਦੀ ਨਹੀਂ ਪਈ ਹਜੇ ਅਸੀਂ ਅੱਗੇ ਘੁੰਮਣ ਜਾਣਾ ਕੀ ਕਰੀਏ ਫਿਰ ਛੱਡੋ ਸੋਰੀ ਗਾਈਸ ਚਲੋ ਘੁੰਮਣ ਹੀ ਜਾਂਦੇ ਹਾਂ ਅੱਜ ਕਿਉਂਕਿ ਗੱਡੀ 'ਚ ਬਾਈ ਪਾਵਰ ਹੀ ਹੈਣੀ ਯਾਰ ਕਮਾਲ ਦੀ ਗੱਲ ਆ ਵੈਸੇ ਅਤੇ ਹੁਣ ਮੈਨੂੰ ਇਹ ਡਰ ਆ ਇਹ ਗੱਡੀ ਨੂੰ ਆਪਾਂ ਚੱਕ ਤਾਂ ਲਿਆ ਵਾ ਪਿਓ ਅਤੇ ਸਰਵਾਈਵ ਕਰ ਜੂਗੀ ਮਤਲਬ ਕਹਿੰਦਾ ਭਾਵ ਆ ਗਾਰਾ ਗੂਰਾ ਨਹੀਂ ਹਜੇ ਮੈਂ ਕਿਹਾ ਹੀ ਆ ਓਕੇ ਲੈਫਟ ਸ਼ਿਫਟ ਅਤੇ ਓਕੇ ਆਹ ਹੋ ਗਿਆ ਵੈਰੀ ਗੁੱਡ ਬਾਬਿਓ ਸਹੀ ਆ ਬਣ ਗਈ ਗੱਲ ਹਾਂ ਦੇ ਫੋਰ ਵੀਲ ਡਰਾਈਵ ਕਰ ਲਿਆ ਆਪਾਂ ਹੁਣ ਭੱਜਦੀ ਆ ਉਹ ਮੈਨੂੰ ਤਾਂ ਟ੍ਰੇਲਰ ਵੀ ਨਿਕਲ ਜਾਣਾ ਸੀ ਹੁਣ ਅਰੇ ਬਾਈ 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 ਮੁੰਡਿਓ ਕਸੂਤਾ ਪੰਗਾ ਲੈ ਲਿਆ ਜੱਟ ਨੇ ਚੱਕ ਕੇ ਖੱਟੀ ਜੀ ਗੱਡੀ ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਓਹੋ ਅੱਗੇ ਵੀ ਰਸਤਾ ਇੱਧਰ ਵੀ ਰਸਤਾ ਆਪਾਂ ਕਿੱਧਰ ਜਾਣਾ ਕਿੱਧਰ ਦੀ ਜਾਣਾ ਆਹ ਰਸਤਾ ਰੁਕੋ ਗਾਈਸ ਮੈਪ ਦੇਖੀਏ ਆਪਾਂ ਵੀ ਨਵੇਂ ਹਾਂ ਤੁਸੀਂ ਵੀ ਨਵੇਂ ਹਾਂ ਸੋ ਇੰਨਾ ਪਤਾ ਨਹੀਂ ਸਿੱਧਾ ਚੱਲਦੇ ਲੈ ਕੇ ਰੱਬ ਦਾ ਨਾਂ ਸਿੱਧਾ ਚੱਲਦੇ ਹਾਂ ਜੇ ਗਾਂ ਅੱਗੇ ਕੋਈ ਪੰਗਾ ਪੁੰਗਾ ਪੈ ਗਿਆ ਫਿਰ ਦੇਖੀ ਜਾਊਗੀ ਚਲੋ ਪੁਲ ਚੈੱਕ ਕਰੋ ਬਾਈ ਹਰੀ ਕਾ ਪੱਤਣ ਪਾਣੀ ਵਧਿਆ ਪਿਆ ਸਿਆ ਮਾਹੌਲ ਹੋਇਆ ਪਿਆ ਪਰ 4x4 'ਚ ਭੱਜਦੀ ਆ ਬਾਬਿਓ ਮੈਨੂੰ ਲੱਗਦਾ ਇਹਨੇ ਨਾ ਖਿੱਚ ਲੈਣਾ ਸੀ ਟ੍ਰੇਲਰ ਆਪਾਂ ਧੱਕਾ ਕਰਕੇ ਉਦੋਂ ਆਪਣੇ ਨੂੰ ਇੰਨੀ ਨੌਲੇਜ ਹੈਣੀ ਸੀ ਪਰ ਦੇਖਦੇ ਹਾਂ ਪਰ ਇਹ ਗੱਡੀ ਬਾਈ ਕਹਿੰਦੇ ਸਿਰਾ ਆ ਗਈ ਮੇਰੇ ਵੀਰੋ ਬਸ ਆਹ ਚੀਜ਼ ਜੀ ਇੱਥੋਂ ਨਾ ਪਾਰ ਹੋ ਗਈ ਨਾ ਫਿਰ ਮੰਨ ਜਾਵਾਂਗੇ ਅਤੇ ਕਮੈਂਟ ਕਰਕੇ ਦੱਸੋ ਬਾਈ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਗੱਡੀ ਜੇ ਆਹ ਗਾਰਾ ਦਾ ਇੱਥੋਂ ਨਿਕਲ ਗਈ ਨਾ ਵਾਹ ਅਜੇ ਆਪਣਾ ਡਿਫ ਲੋਕ ਚਲਾਇਆ ਨਹੀਂ ਹੈ ਨਾ ਲੈਫਟ ਸ਼ਿਫਟ ਮੁੰਡੇ ਔਖਾ ਕੰਮ ਹੋ ਗਿਆ ਪਰ ਮੈਨੂੰ ਲੱਗਦਾ ਨਿਕਲੂਗੀ ਨਿਕਲੂਗੀ ਪਤਾ ਕਿੱਦਾਂ ਨਿਕਲੂਗੀ ਮੰਨੋ ਨਾ ਮੰਨੋ ਨਿਕਲੂਗੀ ਇਹ ਪੁੱਛੋ ਕਿਉਂ ਕਿੱਦਾਂ ਨਿਕਲ ਗਈ ਮਿੰਟ ਦਾ ਟਾਈਮ ਹੋਰ ਨਿਕਲੇ ਆਈ ਨਾ ਨਿਕਲੇ ਆਈ ਨਾ ਬਾਈ ਗਲਤ ਗੱਡੀ ਬਾਏ ਕਰ ਲਈ ਆਪਾਂ ਫਸ ਗਈ ਇਹ ਤਾਂ ਬਹਿੰਦੇ ਹੀ ਫਸ ਗਈ ਸ਼ੁਕਰ ਰੋਕ ਜਾ ਦੀਪਿਆ
ਭਾਈ ਇਹ ਮਤਲਬ ਬੰਦਿਆਂ ਵਾਲੀ ਗੇਮ ਆ, ਆਈ ਨਹੀਂ ਕਿ ਮੈਂ ਮੂੰਹ ਚੱਕ ਕੇ ਸਿੱਧੀ ਪਾ ਦਾਂ ਅਤੇ ਸਿੱਧੀ ਨਿਕਲ ਜੂ। ਹੁਣ ਤੁਸੀਂ ਹਿਸਾਬ ਲਾ ਲਓ ਇੰਨੇ ਕੁ ਗਾਰੇ ਵਿੱਚ ਦੀ ਆਪਣੇ ਨੂੰ ਇੰਨਾ ਟਾਈਮ ਲੱਗ ਗਿਆ ਅਤੇ ਆਪਾਂ ਗਾਰੇ ਰਾਹੀਂ ਨਹੀਂ ਕੱਢਣਾ ਹੁਣ, ਹੁਣ ਆਪਾਂ ਇੱਧਰ ਕੱਚੇ ਰਸਤੇ ਰਾਹੀਂ ਕੱਢਦੇ ਹਾਂ। ਓਏ ਪਿਛਲਾ ਗੇਅਰ ਪਾਉਣਾ ਸੀ। ਚੱਲ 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 ਪਿੱਛੇ ਹੋ ਜਾ। ਓਕੇ ਗਾਰੇ ਵਿੱਚ ਨਹੀਂ ਜਾਣਾ ਬਾਈ, ਗਾਰੇ ਵਿੱਚ ਕੰਮ ਖਰਾਬ ਆ। ਅਰੇ ਬਾਈ ਉਹ ਬਾਈ ਇੱਥੇ ਤਾਂ ਗਾਰਾ ਵੀ ਨਹੀਂ ਸੀ। ਚੁੱਪ ਰਹੋ, ਚੱਲ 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 ਦੀਪਿਆ ਚੱਲ। ਮੈਂ ਨਾ ਰੱਸੀ ਪਾਉਂਦਾ ਪਿਆ ਬਾਈ ਕਿ ਰੱਸੀਆਂ ਦੇ ਸਹਾਰੇ ਆਪਣੀ ਨਿਕਲ ਜਾਵੇ। ਅਰੇ ਡਿਫ ਲੋਕ ਮੈਨੂੰ ਪਤਾ ਨਹੀਂ ਕਿਉਂ ਨਹੀਂ ਚੱਲਦਾ ਪਿਆ। ਓਕੇ ਲੋ ਗੇਅਰ, ਓਕੇ ਲੋ ਪਾ ਲਿਆ, ਹੋਲਡ ਲੈ ਲਿਆ ਫਿਰ ਆ। ਓਕੇ ਬਾਈ ਹੁਣ ਬਣੀ ਗੱਲ ਬਾਈ, ਲੋ ਗੇਅਰ 'ਚ ਡਿਫ ਲੋਕ। ਕੀ ਲੱਗਦਾ ਪਿਆ ਫਰਕ ਕੀ ਲੱਗਦਾ? ਬਣ ਗਈ ਵੀਡੀਓ, ਕਰਦੇ ਹਾਂ। ਇਹ ਗੱਡੀ ਤਾਂ ਫਸ ਗਈ ਹੈ, ਮੈਂ ਗੱਡੀ ਹੋਰ ਲੈ ਕੇ ਆਉਂਦਾ, ਦੋ ਮਿੰਟ ਰੁਕੇ। ਲਓ ਵੀ ਮੁੰਡਿਓ ਆਪਣੀ ਗੱਡੀ ਦਾ ਤਾਂ ਕੰਮ ਹੋ ਗਿਆ ਸੀ ਅਤੇ ਹੁਣ ਚੱਕਿਆ ਆਪਾਂ ਝੋਟਾ, ਝੋਟਾ ਮਤਲਬ ਟਰਾਲਾ ਚੱਕ ਲਿਆ ਮੇਰੇ ਵੀਰੋ, ਕਿਉਂਕਿ ਮੈਨੂੰ ਲੱਗਦਾ ਵੀ ਕੰਮ ਔਖਾ ਉਹਦੇ ਨਾਲ, ਅਤੇ ਹੁਣ ਟਰਾਲੇ ਦੀ ਜਾਨ ਦੇਖਦੇ ਹਾਂ ਬਾਬਿਓ। ਟਰਾਲੇ ਦੀ ਜਾਨ ਕਿਵੇਂ ਦੇਖਣੀ ਆ ਆਪਾਂ, ਇਹ ਹੁਣ ਤੁਹਾਨੂੰ ਦੱਸਦੇ ਹਾਂ। ਪਤਾ ਕਿੱਦਾਂ ਇੱਧਰ ਚੈੱਕ ਕਰਿਓ, ਟਰਾਲੇ ਦੀ ਜਾਨ ਦਾ ਪਤਾ ਲੱਗ ਜੂ ਬਾਬਿਓ। ਉਹ ਕਿੱਦਾਂ ਵੀ ਆਹ ਜਿਹੜਾ ਟ੍ਰੇਲਰ ਆ ਨਾ ਇਹਨੂੰ ਕੱਢਣਾ ਆਪਾਂ। ਓਕੇ ਜੇ ਹੁਣ ਬਾਈ ਇਹ ਟਰਾਲਾ ਵੀ ਹੱਗ ਗਿਆ ਨਾ ਫਿਰ ਤਾਂ ਭਾਅ ਜੀ ਧੱਕਾ ਹੋ ਜੀ ਪ੍ਰੋਬਲਮ। ਓਕੇ ਰਿਪੋਰਟ ਲੈ ਬਈ, ਕੱਢਤਾ ਟ੍ਰੇਲਰ। ਓਕੇ ਟ੍ਰੇਲਰ ਨਿਕਲ ਗਿਆ ਨਾ। ਸਿੱਧਾ ਕਰ ਦਈਏ ਕਿਉਂਕਿ ਆਪਾਂ ਟਰੱਕ ਦੇ ਪਿੱਛੇ ਨਾ ਟ੍ਰੇਲਰ ਪਾਉਣਾ। ਓਕੇ ਓਕੇ ਬਾਈ ਸਹੀ ਆ, ਹੁਣ ਬਣੀ ਗੱਲ ਬਾਈ। ਗੱਡੀ ਨੇ ਨਹੀਂ, ਗੱਡੀ ਨੇ ਨਹੀਂ ਕੰਮ ਕਰਨਾ ਸੀ ਬਾਬੇ। ਆ ਜਿੱਦਾਂ ਝੋਟੇ 'ਚ ਪਾਵਰ ਆ ਨਾ ਟਰਾਲੇ 'ਚ, ਮੈਨੂੰ ਲੱਗਦਾ ਹੁਣ ਆਪਾਂ ਕਾਮਯਾਬ ਹੋਵਾਂਗੇ। ਆਪਾਂ ਨਾ ਟ੍ਰੇਲਰ ਨੂੰ ਟਰੱਕ ਦੇ ਪਿੱਛੇ ਪਾ ਲੈਣਾ। ਲਓ ਮੇਰੇ ਵੀਰੋ ਟ੍ਰੇਲਰ ਪੈ ਚੁੱਕਾ ਗਾ ਅਤੇ ਹੁਣ ਆਪਾਂ ਕਿੱਧਰ ਨੂੰ ਜਾਣਾ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ। ਪਹਿਲਾਂ ਆਪਾਂ ਇੱਧਰਲੇ ਪਾਸੇ ਗਏ ਸੀ ਨਾ, ਹੁਣ ਆਪਾਂ ਬਈ ਇੱਧਰ ਜਾ ਕੇ ਦੇਖਦੇ ਹਾਂ ਕਿਉਂਕਿ ਆਪਾਂ ਡਿਸਕਵਰੀ ਕਰਨਾ ਹਜੇ ਏਰੀਆ, ਹਜੇ ਕੰਮ ਕੁੰਮ ਆਪਾਂ ਬਾਅਦ 'ਚੋਂ ਕਰਾਂਗੇ। ਸੋ ਤਾਂ ਕਰਕੇ ਨਾ ਹਜੇ ਪਹਿਲਾਂ ਆਪਾਂ ਸੜਕਾਂ ਸੁੜਕਾਂ ਲੱਭਣੀਆਂ, ਆਪਣਾ ਨੂੰ ਪਤਾ ਨਹੀਂ ਕਿੱਧਰ ਕੀ ਆ ਕਿੱਧਰ ਕੀ ਆ। ਸੋ ਤਾਂ ਕਰਕੇ ਨਾ ਆਪਾਂ ਪਹਿਲਾਂ ਰਸਤੇ ਰੁਸਤੇ ਦੇਖ ਲਈਏ ਕਿੱਧਰੋਂ ਕੀ ਲੈ ਕੇ ਆਉਣਾ ਕਿੱਧਰੋਂ ਕੀ, ਅਤੇ ਨਾਲੇ ਤੁਹਾਨੂੰ ਥੋੜ੍ਹਾ ਜਿਹਾ ਘੁਮਾ ਦਈਏ ਹੈ ਨਾ। ਆਹ ਦੇਖੋ ਪੂਰਾ ਡਾਟ ਪਈ ਜਾਂਦਾ ਟ੍ਰੇਲਰ ਦਾ ਮੇਰੇ ਵੀਰੇ, ਜਿੱਦਾਂ ਤੁਸੀਂ ਦੇਖ ਸਕਦੇ ਆ। ਦਿਖਦਾ ਦੁਖਦਾ ਹੈ ਨਹੀਂ ਕੁਛ, ਪਰ ਮੈਨੂੰ ਲੱਗਦਾ ਆਪਾਂ ਕੁਛ ਨਾ ਕੁਛ ਕਰਾਂਗੇ ਬਾਈ। ਆਹ ਦੇਖੋ ਥੋਡੀ ਨੂੰ ਮੈਪ ਚੱਕ ਕਰਿਓ ਕਿੰਨਾ ਸੋਹਣਾ ਹੋਏ ਬੁੱਲ। ਉਹ ਬਾਈ ਬਾਈ ਗਾਰੇ 'ਚ ਫਸ ਗਿਆ ਚੁੰਬਰ ਆਪਣਾ। ਚੱਲ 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 ਨਿਕਲ ਗਿਆ ਬਾਈ, ਪਹਿਲਾਂ ਗੱਡੀ ਲੈ ਲਈ ਆਪਾਂ ਬਾਈ, ਕੰਮ ਖਰਾਬ ਕਰ ਲਿਆ ਗੱਡੀ ਲੈ ਕੇ। ਆਪਾਂ ਨੂੰ ਟ੍ਰੇਲ ਆਹੀ ਟਰੱਕ ਹੀ ਲੈਣਾ ਚਾਹੀਦਾ ਸੀ ਕਿਉਂਕਿ ਇਹ ਟਰੱਕਾਂ ਵਾਲਾ ਕੰਮ ਆ। ਜਾਂ ਦੇਖਦੇ ਆ ਨਾ ਐਡੇ ਐਡੇ ਪੱਥਰ ਪਏ। ਬੋਲੇ ਬਾਬੇ ਨਹੀਂ ਰੀਸਾਂ ਉਹ ਟ੍ਰੇਲਰ ਨਾ ਪਲਟ ਜੇ ਮੇਰਾ। ਪਰ ਆਪਾਂ ਜਾਣਾ ਕਿੱਧਰ ਹੈ ਬਾਈ, ਕਿਵੇਂ ਜਾਵਾਂਗੇ ਆਪਾਂ? ਅਰੇ ਥੋਡੀ ਨੂੰ। ਓਕੇ ਸਹੀ ਆ, ਮੈਨੂੰ ਲੱਗਦਾ ਇੱਧਰ ਰਸਤਾ ਹੈਗਾ ਕੋਈ। ਆ ਦੇ ਸਹੀ ਆ, ਪਰ ਅੱਗੇ ਰਸਤਾ ਬੰਦ, ਦੇਖਦੇ ਹਾਂ।
ਉਹ ਪੁਲ ਜਿਹਾ ਖੁੱਲ੍ਹਾ ਹੋਣਾ ਚਾਹੀਦਾ ਬਾਈ ਅੱਗੇ, ਨਹੀਂ ਤਾਂ ਫਿਰ ਕਲੋਲਾਂ ਗੀਆਂ। ਰਸਤਾ ਇਜ਼ ਬੰਦ, ਸ਼ਾਬਾਸ਼, ਰਸਤਾ ਇਜ਼ ਬੰਦ, ਪਰ ਆਪਾਂ ਸ਼ੋਰਟਕੱਟ ਪਾ ਕੇ ਜਾਵਾਂਗੇ। ਤੁਹਾਡੀ ਨੂੰ ਯਾਰ ਬਾਈ, ਮੈਨੂੰ ਲੱਗਦਾ ਆਪਾਂ ਨਾ ਗਲਤ ਪੰਗਾ ਲੈ ਲਿਆ, ਮੈਨੂੰ ਲੱਗਦਾ ਆਪਾਂ ਗਲਤ ਪੰਗਾ ਲੈ ਲਿਆ ਬਾਈ। ਤੁਸੀਂ ਦੱਸ ਦਿਓ ਭਰਾਵੋ ਤੁਹਾਨੂੰ ਕਿੱਦਾਂ ਲੱਗੀ ਗੇਮ, ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦਾ ਪਿਆ ਕੀ ਕਰਨਾ ਕੀ ਨਹੀਂ, ਕਿੱਦਾਂ ਪਾਰ ਕਰੀਏ ਬਾਈ। ਗਾਈ ਸਾਹਿਬ ਪਾਣੀ ਕਿੰਨਾ ਕੁ ਡੂੰਘਾ ਹੋਊਗਾ ਇਹ, ਕੀ ਲੱਗਦਾ ਤੁਹਾਨੂੰ? ਲੈ ਕੇ ਦੇਖੀਏ ਪੰਗਾ, ਪਾਣੀ ਜ਼ਿਆਦਾ ਹੀ ਡੂੰਘਾ, ਪਾਣੀ ਜ਼ਿਆਦਾ ਡੂੰਘਾ ਬਾਈ। ਲੈ ਕੇ ਦੇਖੀਏ ਪੰਗਾ, ਜਾ ਓਏ ਫਸ ਗਿਆ, ਕਰਤਾ ਕੰਮ, ਨਿਕਲ ਜਾ ਨਿਕਲ ਜਾ ਮੁੰਡੇ, ਅੱਜ ਲਈ ਇੰਨਾ ਬਹੁਤ ਆ ਭਰਾਵਾ। ਮੈਂ ਤਾਂ ਕਸੂਤਾ ਪੰਗਾ ਲੈ ਲਿਆ, ਅਗਲੀ ਵਾਰੀ ਤੋਂ ਤੁਹਾਨੂੰ ਮੈਂ ਦੱਸੂ ਕਿੱਦਾਂ ਕਰਨੀ ਆਫ ਰੋਡਿੰਗ ਬਾਈ। ਪਰ ਜੇ ਤੁਸੀਂ ਚਾਹੁੰਦੇ ਆ ਕਿ ਗੇਮ ਨੂੰ ਲੈ ਕੇ ਆਈਏ ਬਾਈ, ਕੰਟੀਨਿਊ ਰੱਖੀਏ ਸ਼ੁਰੂ ਤੋਂ, ਤਾਂ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਹ ਤਾਂ ਹੁਣ ਆਪਣਾ ਟਰਾਲਾ ਗਿਆ ਬਾਈ, ਫਸ ਗਿਆ ਚੋਬਰ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਗੇਮ, ਅਤੇ ਦੱਸ ਦਿਓ ਬਾਈ ਕਲੋਲਾਂ ਹੋ ਗਈਆਂ। ਰੱਬ ਰੱਖਾ ਯਾਰ।